जी दोस्तों अस्सलाम वालेकुम, मैं नईम चिश्ती। तो इस टाइम असी जी बैठे हैं, छोटा जिहा पिंड है आनंदपुर, ज़िला पाकपतन ने पार्टीशन के टाइम तो ज़िला मिंटगुमरी आ उत्थे असी बैठे हैं। तो साढ़े नाल बुज़ुर्ग ने पीर अली शेर चिश्ती। तो ये मटीली रियासत बीकानेर का एक पिंड हा, मटीली तहसील रामनगर जिहड़ा हुण गंगानगर हो गया, उत्थों हिजरत करते आनंदपुर आए। तो इन्हां दी कहानी असी सुणने आ कि किस तरह उत्थे रहिंदे आ, मटीली दे की हालात है और किस तरह ये मटीली चों हिजरत करके आनंदपुर आके आबाद होए। तो आओ गलबात कर रहे हैं पीर अली शेर चिश्ती नाल। अली शेर ते वालद साहब दा किस तरह आ गए? दादा जी दा नाम याद है? हाँ जी हाँ जी, मम्मा दा रमजान। अच्छा, उनके प्यो का भी नाम याद है? उन्होंने की नाम? मम्मा दा बरियाम। मम्मा दा बरियाम, मम्मा दा बरियाम दे प्यो दा नाम रुकन दीन। रुकनदीन के प्यो का ना शाहबदीन, शाहबदीन के प्यो का ना वली मम्मद, फाजल मम्मद, फाजल मम्मद ने वाले जो वली मम्मद भी आए इनका। उम्र कितनी है जिस लौटी पई है? उम्र कोई अस्सी छः सात साल की। अच्छा, चेता आना चीज का? हाँ, कोई थोड़ा घना चेता आता है। अपना पिंड केड़ा है जी? पिंड आज ये भी कहने रियासत आई। हाँ जी, ये वखरी आई, राजे दी रियासत है, राजे दी रियासत आई। ते मटीली आई, मैं कुतबे वाली मशहूर मरूफ आई। अच्छा, कुतबे खोखर वाली? हाँ जी ठीक। हाँ जी, ये पहले वजदी आई बाने गाली जोइया वाली। ये बाद मैं कुतबे दी सिर कड्डा, ते मैं कुतबे राजे नाल कुर्सी दींदी है जन बराबर। अच्छा, ते ये मैं कुतबे वाली मशहूर हो गई खोखर वाली। ठीक है। मटीली के नेड़े नेड़े पिंड केड़े केड़े है जी, तुहानू याद होवे? ये जी सिखां दे आ दो पिंड साहिबे वाला, फूसे वाला। साहिबे वाला ते इक फूसे वाला। अच्छा अच्छा जी, ये नेड़े नेड़े है? हाँ जी। ते अपना शहर केड़ा नेड़े पौंदा है? ये तहसील लगती है जी रामनगर। रामनगर, हाँ जी, उत्थे रामनगर ही है बड़ा। हाँ, रामनगर लगदी है। उनका नाम हुण बदल दिता है, गंगानगर कर दिता है। अच्छा हाँ जी, रामनगर आई मंडी। मटीली से सिख को नहीं आए, किराड़ आए। अच्छा, मटीली? हाँ जी, ये साढ़े तो वाई वही काम करते हैं। वाई करते हैं? हाँ जी। थोड़े वाले साहब ते चाचे ते? हाँ जी। अच्छा अच्छा, ते चाचे ना की नाम है थोड़े दे? चाचे ताए? चाचे ताए? हाँ जी। ये मेरे चाचे का ना पीर कासम अली जी जी, ते ये दोवें बिरा आए बस। भाई है? हाँ, दो भाई है। अच्छा, पीर चिराग तो कासम अली सके बिरा है, तो इन्होंने ताए के पुत्र है, माँ अली तो न्याज तो नूर अमदे इन्होंने ताए के पुत्र है। अच्छा, ताए के पुत्र ने। तो मटीली गणा मुसलमाना ही पिंड है सारा? हाँ जी, कस्बा वड्डा पिंड है, ज़्यादा वड्डी आबादी। हाँ जी। मसीता आई हैं जी उत्थे? मसीता जी तीन आई हैं। अच्छा, वाह, वड्डिया मसीता आई हैं? हाँ, वड्डिया मसीता आई हैं। ਤੁਹਾਨੂੰ ਚੇਤਾ ਆਉਂਦਾ ਮਸੀਤ ਦਾ? ਚੇਤਾ ਆਉਂਦਾ ਉਸੇ ਤੋਂ? ਮਸੀਤ ਮੈਂ ਲੱਗਾ ਪੜ੍ਹਨੇ ਤੇ। ਅੱਛਾ, ਨਹੀਂ ਚੇਤਾ ਹੈ ਬਸ। ਹਾਂਜੀ, ਜਿਹੜੀ ਮਸੀਤ ਤੁਸੀਂ ਪੜ੍ਹਨ ਜਾਂਦੇ ਆ? ਹਾਂ, ਉਹ ਤੁਹਾਡੇ ਨੇੜੇ ਹੀ ਘਰ ਦੇ? ਹਾਂਜੀ, ਨੇੜੇ ਆਈ ਹੋ। ਅੱਛਾ, ਉਹ ਵੱਡੀ ਮਸੀਤ ਉਹ ਹੈ? ਹਾਂਜੀ। ਅੱਛਾ, ਪੱਕੀ ਬਣੀ ਹੋਈ ਹੈ ਕਿ ਕੱਚੀ ਹੈ? ਪੱਕੀ ਹੈ, ਪੱਕੀ ਮਸੀਤ ਹੈ। ਨਾਰ? ਹਾਂਜੀ, ਨਾਰ ਰਾਜਾ ਕਟਾਈ ਹੈ, ਇਹ ਲਿਆਂਦੀ ਹੈ ਸੋ ਪੱਕੀ ਪਿੱਛੋਂ ਲਿਆਂਦੀ, ਅਸੀਂ ਆਦਿ ਗਲਾਂ ਜਾ ਕੇ ਕੱਚੀ ਕੀਤੀ ਅਸੀਂ। ਅੱਛਾ, ਪਾਣੀ ਕਿਸੇ ਰਿਆਸਤ ਨੂੰ ਨਹੀਂ ਦੇਣਾ ਪਿਛਾਂ? ਹਾਂਜੀ। ਅੱਛਾ, ਪਿਛਾਂ ਆਦੇ ਪਿੰਡ ਦੇ ਆਦੇ ਨਾ, ਜਿਸ ਆਦੇ ਰਿਆਸਤ ਆਈ ਉੱਥੇ ਕੱਚੀ ਕੀਤੀ ਸੀ, ਪਿੱਛੋਂ ਸਾਰੀ ਪੱਕੀ ਲਿਆਂਦੀ ਸੀ। ਉਹਨੂੰ ਬਜ਼ੁਰਗ ਆਉਂਦੇ ਨੇ ਵੀ ਉਹਨੂੰ ਆਖਦੇ ਹੀ ਪੱਕੀ ਨਾਰ ਹੈ? ਹਾਂਜੀ, ਰਾਜੇ ਵਾਲੀ ਨਾਰ। ਹਾਂਜੀ, ਉਹ ਮੁੜ ਤੁਹਾਡੇ ਉਹਦਾ ਪਾਣੀ ਲੱਗਦਾ ਮਟੀਲੀ ਨੂੰ? ਵਾਈ ਮਟੀਰੀਅਲ ਲੱਗਦਾ ਅੱਜ ਪਾਣੀ ਹੁੰਦਾ? ਸਾਰੀ ਆਬਾਦ ਜ਼ਮੀਨ ਆਈ ਜੀ ਕਿ ਨਹੀਂ ਆਬਾਦ ਆਈ ਜੀ? ਅਤੇ ਨਹਿਰੀ ਪਾਣੀ ਲੱਗਦਾ ਸਾਰਾ ਕਿ ਬਰਾਨੀ ਵੀ ਆਈ? ਨਹਿਰੀ ਪਾਣੀ ਲੱਗਦਾ, ਤਾਂ ਕੋਈ ਬਿਰਾਨੀ ਆਈ ਹੋਵੇ ਤਾਂ ਬਾਈਆਂ ਕੱਢਦੇ ਆ ਸਮਝ ਲੈ ਆਪਣੇ ਹੀ ਸਰੋਂ। ਅੱਛਾ ਜੀ, ਕਣਕ ਛੋਲੇ ਜੌਂ खराब हो गए की सुन गए? जिस मटीरियल निकली है ना, तो इन्हें ठल लिया
हिंदुआ तो राजे का चाचा आया तो वह समझ तबाह गया फिर राजे का चाचा वह आया वो तबाह गया। ये मटेली का मन ना निकली है लुड़ दुड़ पड़ी पई है बंदे बड़े मरीज दूए लाने में अच्छा। तो आड़ी मटेली वाले की बचत होगी। हाँ जी ये अमन नाल निकला। हाँ जी ये मुड़ बाबा जी सारा पिंड इकट्ठा निकला नहीं बाकी बाद च भी निकले। अच्छा कोई बाद च भी आया। हाँ रोटी तो बाद ना कई बाद च निकले। अच्छा उत्थे बैठे रहे। बैठे रहे। तो तुहाडे बजुर्ग की आखदे आ भी आपां ਕਿੱਦੇ ਚੱਲੇ ਆ ਕਿੰਨੇ ਦਿਨਾਂ ਵਾਸਤੇ ਜਾਣਾ ਹੈ ਕਿ ਪਤਾ ਹਾ ਪਹਿਲੇ ਵੀ ਹੁਣ ਨਹੀਂ ਆਉਣਾ ਵਾਪਸ ਆਪਣਾ ਬਜ਼ੁਰਗ ਹੀ ਆਉਂਦੇ ਜੀ ਪਾਕਿਸਤਾਨ ਅਤੇ ਹਿੰਦੁਸਤਾਨ ਬਣ ਗਿਆ। ਹਾਂਜੀ ਅਤੇ ਆਪਾਂ ਹੁਣ ਚੱਲਣੇ ਹਾਂ ਪਾਕਿਸਤਾਨ ਦੇ ਬਸ। ਇਹ ਜਿਸ ਟਾਈਮ ਤੁਸੀਂ ਘਰੋਂ ਨਿਕਲਦੇ ਪਏ ਨੇ ਤਾਲੇ ਛਾਲੇ ਲਾ ਤੇ ਜਾਂ ਸਾਰੇ ਰਲ ਤੇ ਨਿਕਲੇ ਨੇ ਉਹ ਉਵੇਂ ਅੱਖੀ ਅੱਗੇ ਖੜਾ ਦਿਨ। ਹਾਂ ਉਹ ਕਈ ਉੱਠਾਂ 'ਤੇ ਆਇਆ ਕਈ ਗੱਡਿਆਂ 'ਤੇ ਆਇਆ ਬਸ ਇਸ ਤਰ੍ਹਾਂ ਕਰਦੇ ਨਿਕਲੇ ਨੇ। ਹਾਂਜੀ ਤੁਸੀਂ ਪੈਦਲ ਟੁਰੇ ਆ ਕਿ ਗੱਡੇ 'ਤੇ ਆ ਤੁਸੀਂ? ਨਹੀਂ ਸਾਡੇ ਗੱਡੇ 'ਤੇ ਆ ਜੀ। ਸਮਾਨ ਗੱਡੇ 'ਤੇ ਆ ਅਤੇ ਦਾਦੀ ਮੇਰੀ ਦੇ ਰਹੇ ਉਹਨੇ ਮੰਜਾ ਚੌਕੜੀ ਆਏ ਮੈਂ ਟੁਰ ਪਈ ਅਤੇ ਉਹ ਪਈ ਥੱਕ ਅਤੇ ਉਹ ਬੈਠੀ ਆਈ ਵਿਆਹ 'ਤੇ ਅਤੇ ਨਾਨੇ ਮੇਰਾ ਲੱਗਦਾ ਰਿਸ਼ਤੇ 'ਚ ਉਹਨੂੰ ਪਤਾ ਲੱਗਾ ਉਹ ਪਿੱਛੇ ਪਹੁੰਚ ਗਈ ਉਹ ਮੰਜਾ ਉਹਨੇ ਉੱਥੇ ਸਟਾਇਆ ਅਤੇ ਉਹਨੂੰ ਲੈ ਕੇ ਆਇਆ। ਰਸਤੇ 'ਚ ਕੋਈ ਹੋਰ ਤਾਂ ਐਸਾ ਵਾਕਿਆ ਨਹੀਂ ਹੋਇਆ ਤੁਹਾਡੇ ਨਾਲ? ਨਹੀਂ ਜੀ ਵਾਕਿਆ ਹੋਰ ਨਹੀਂ ਹੋਇਆ ਬੈਠਣ ਲਾਈ ਨੇ ਅਤੇ ਰਾਜਾ ਤਾਂ ਚਾਚਾ ਰਾਜਾ ਨੇ ਰਾਜਾ ਤਾਂ ਉੱਠੀ ਬਾਣੀ ਨਹੀਂ ਦਿੰਦਾ। ਅੱਛਾ ਰਾਜਾ ਤਾਂ ਬੈਠੇ ਰਹੋ ਅਤੇ ਇਹ ਰਾਜੇ ਨੇ ਚਾਚੇ ਆਦਿ ਨੂੰ ਗੱਲ ਆਏ ਅਤੇ ਉਹ ਅਮਨ ਨਾਲ ਟਪਾ ਗਿਆ ਠੱਲਾ ਹੀ ਨੇ ਮਟੀਰੀ ਨੂੰ ਜਿਹੜਾ ਰਾਜਾ ਹਾ ਬੀਕਾਨੇਰ ਦਾ ਰਾਜਾ ਗੰਗਾ ਰਾਮ ਰਾਜਾ ਗੰਗਾ ਰਾਮ ਹਾ ਹਾਂਜੀ ਸਾਮਤ ਆ। ਅੱਛਾ ਅਤੇ ਉਹ ਆਉਂਦਾ ਹੁੰਦਾ ਮਟੀਲੀ 'ਚ ਵੀ ਆਉਂਦਾ ਕਦੀ ਕਿ ਨਹੀਂ? ਮਟੀਲੀ ਆਉਂਦਾ ਜਿਵੇਂ ਕੋਈ ਕੋਲ ਨਹੀਂ ਮਰੀਜ਼ਾਂ ਨਹੀਂ ਸੁਣਾ ਜੀ ਅਤੇ ਹੁਣ ਰਹੇ ਮਟੀਲੀ ਦੇ ਬੰਦੇ ਦੇ ਰਹਿਣਾ ਮੇਰੇ ਫੁੱਫੀ ਸਮੇਂ ਲੋ ਉੱਥੇ ਪਿੱਛੇ ਰਹੀ। ਅੱਛਾ ਹਾਂ ਬਾਅਦ 'ਚ ਆਈ। ਕੀ ਨਾਂ ਉਹਨਾਂ ਦਾ? ਮੇਰੀ ਫੁੱਫੀ ਦਾ ਨਾਂ ਅੱਲਾ ਜੀ ਬਾਈ। ਅੱਛਾ ਉਹ ਕਿਵੇਂ ਰਹਿ ਗਿਆ ਪਿੱਛਾ? ਬਾ ਪਿੱਛੇ ਰਹਿ ਗਏ ਬਾਅਦ 'ਚ ਲੋਟੀ ਤੋਂ ਬਾਅਦ 'ਚ ਆਏ ਮੁੜ। ਅੱਛਾ ਉਹ ਸਾਰੇ ਘਰ ਵਾਲੇ ਹੀ ਰਹਿ ਗਏ ਪਿੱਛਾ? ਹਾਂ ਉਹਨੇ ਸਾਈਂ ਦੇ ਨਾਂ ਸ਼ਾਪ ਦੇਣ। ਅੱਛਾ ਹਾਂਜੀ ਉਹਨਾਂ ਕੀ ਆਖਿਆ ਵੀ ਅਸੀਂ ਬੈਠੇ ਹਾਂ ਅਸੀਂ ਨਹੀਂ ਜਾਂਦੇ? ਹਾਂ ਬੈਠੇ ਰਹੇ। ਅੱਛਾ ਉਹ ਸਾਡੀ ਕਣਕ ਉਹਨਾਂ ਕੋਲ ਵੇਚੀ ਉਹਨਾਂ ਬਾਅਦ 'ਚ ਉੱਥੇ ਵੇਚਦੇ ਆਏ। ਅਤੇ ਮੁੜ ਉਹਨਾਂ ਨੂੰ ਵੀ ਨਿਕਲਣਾ ਪਿਆ ਉੱਥੇ? ਹਾਂਜੀ ਆਪਣੇ ਜਿਹੜੇ ਰਿਸ਼ਤੇਦਾਰ ਹਨ ਜੀ ਉਹ ਸਿਰਫ ਮਟੀਲੀ 'ਚ ਆਏ ਕਿ ਹੋਰ ਵੀ ਪਿੰਡਾਂ 'ਚ ਆਏ ਉੱਥੇ ਆਸੇ ਪਾਸੇ? ਰਿਸ਼ਤੇਦਾਰ ਮਟੀਲੀ 'ਚ ਆ ਜੇ ਕਿਸੇ ਹੋਰ ਪਿੰਡ 'ਚ ਕੋਈ ਨਹੀਂ ਆਇਆ ਆਸੇ ਪਾਸੇ? ਆ ਮਾਮੇ ਮੇਰੇ ਇੱਥੇ ਆਏ ਫਿਰੋਜ਼ਪੁਰ। ਉਹ ਫਿਰੋਜ਼ਪੁਰ ਆਏ? ਹਾਂ ਇਹਨਾਂ ਦੀ ਮਾਈ ਫਾਵਤ ਹੋ ਗਈ ਆਈ। ਹਾਂਜੀ ਅਤੇ ਇਹ ਮੁੜ ਭੈਣ ਭਰਾ ਉੱਥੇ ਨਾਨਕੇ ਆਏ ਰਹਿੰਦੇ ਆਪਣੇ ਮਟੀਲੀ। ਅੱਛਾ ਜੋਈਏ ਆਏ ਇਹ ਦਾਦੀ ਮੇਰੀ ਵੀ ਜੋਈਆਂ ਦੀ ਆਈ ਅਤੇ ਨਾਨੀ ਮੇਰੀ ਵੀ ਜੋਈਆਂ ਦੀ ਆਈ। ਅੱਛਾ ਇਹ ਮੁੜ ਉਹ ਲੈ ਗਏ ਅਤੇ ਉਹਨਾਂ ਨਾਲ ਉੱਥੇ ਪਾਲਾ ਪੂਲਾ ਇਹ ਛੋਟੇ ਛੋਟੇ ਤਰਾ ਭੈਣ ਭਰਾ ਦੋਵੇਂ ਭੈਣਾਂ ਆਈਆਂ ਅਤੇ ਭਰਾ ਮਾਮਾ ਮੇਰਾ ਇੱਕ ਦਿਨ ਆ ਸਰਦਾਰ ਵੀ ਅਤੇ ਇੱਕ ਦਿਨ ਆ ਦਰੀਆਂ ਬੀਬੀ ਅਤੇ ਮਾਮੇ ਦਾ ਮਦਦ ਲਈ। ਅੱਛਾ ਅੱਛਾ ਇਹ ਮੁੜ ਉੱਥੇ ਮਟੀਲੀ ਰਹਿਆ ਬਾ ਮਦਦ ਲਈ ਵੀ? ਹਾਂ ਇਹ ਮਟੀਲੀ ਰਹਿਆ ਪਿਓ ਇਹਨਾਂ ਦਾ ਇੱਥੇ ਰਿਹਾ ਇਹ ਮਟੀਰੀ ਰਹਿਆ ਹੈ ਨਾਨਕਿਆਂ ਦੇ ਨਾਨਕਿਆਂ ਕੋਲ। ਅੱਛਾ ਇਹ ਨਾਨਕਿਆਂ ਦੇ ਉੱਥੇ ਪੜਿਆ ਹੈ। ਠੀਕ ਹੈ ਤੁਸੀਂ ਮੁੜ ਇੱਥੇ ਆਉਂਦੇ ਆ ਕੋ ਨਹੀਂ? ਹਾਂ ਪਾਕਿਸਤਾਨ ਬਣਨ ਤੋਂ ਪਹਿਲੇ ਆਉਂਦੇ ਜਾਂਦੇ ਜੀ? ਆਉਂਦੇ ਜਾਂਦੇ? ਹਾਂਜੀ ਖੁਸ਼ੀ ਗਮੀ ਹੋਣੀ ਤਾਂ ਆ ਜਾਂਦੇ। ਹਾਂਜੀ ਇਹ ਮੁੜ ਤੁਸੀਂ ਅਨੰਦਪੁਰ ਕਿਵੇਂ ਆਏ ਜੀ? ਇਹ ਮੁੜ ਆਏ ਪਹਿਲੋ ਸਮੇਂ ਆ ਬੈਠੇ ਫਿਰੋਜ਼ਪੁਰ। ਫਿਰੋਜ਼ਪੁਰ ਆ ਗਏ ਰਿਸ਼ਤੇਦਾਰ ਹੈ? ਰਿਸ਼ਤੇਦਾਰ ਹੈ ਫਿਰੋਜ਼ਪੁਰ ਆ ਗਏ। ਹਾਂਜੀ ਫਿਰੋਜ਼ਪੁਰ ਬੈਠੇ ਅਤੇ ਫਿਰੋਜ਼ਪੁਰ ਤੋਂ ਬਾਅਦ ਮੁੜ ਜ਼ਮੀਨ ਪਈ ਆਪਣੇ ਕਾਲੇ ਚਿਸ਼ਤੀ। ਠੀਕ ਹੈ ਅਤੇ ਮੁੜ ਅਨੰਦਪੁਰ ਆਏ ਨੇ ਇੱਥੇ। ਅੱਛਾ ਅੱਛਾ ਜ਼ਮੀਨ ਕਿੰਨੀ ਹੋਈ ਮਟੀਲੀ ਦੇ ਇੱਥੇ ਕਿੰਨੀ ਪੂਰੀ ਲੱਭ ਗਈ ਹੈ? ਨਹੀਂ ਜ਼ਮੀਨ ਇੱਥੇ ਜ਼ਿਆਦਾ ਲੱਭੀ। ਅੱਛਾ ਉੱਥੋਂ ਨਾਲ? ਹਾਂਜੀ ਇਹ ਹੈ ਜੀ ਆਪਣੀ ਮੁਰੱਬਾ ਇੱਥੇ ਪਈ ਇਹ 1 ਘੱਟ 40 ਕਿਲੋ। ਯੂਨਿਟਾਂ ਜ਼ਮੀਨਾਂ ਦਾ ਫਰਕ ਨਾਲ? ਹਾਂਜੀ ਫਰਕ ਨਹੀਂ ਸਮਾਨ ਕੋਈ ਰਹਿ ਗਿਆ ਕੋਈ ਲੈ ਆਇਆ ਬਸ ਜਿੰਨਾ ਕੁ ਆ ਸਕਦਾ। ਹਾਂ ਜਿਸ ਤਰ੍ਹਾਂ ਗੱਡੇ 'ਤੇ ਆਇਆ ਮੁੜ ਦੋ ਤਰ੍ਹਾਂ ਕਰਨ ਦਾ ਸਮਾਨ ਰਹਿ ਗਿਆ। ਅਤੇ ਮਾਲ ਮੂਲ ਲੈ ਆਇਆ ਨਾਲ? ਹਾਂ ਮਾਲ ਲੈ ਆਇਆ ਮਈਆਂ ਗਾਈਆਂ ਦਾ ਟੋਰੀ ਲਿਆ ਨਾਲ। ਹਾਂਜੀ
ਇਹ ਰਿਸ਼ਤਾ ਮੇਰੇ ਚਾਚੇ ਦਾ ਇੱਥੇ ਫਿਰੋਜ਼ਪੁਰ ਹੀ ਹੋਇਆ ਹੈ, ਉੱਥੇ ਮਟੀਲੀ ਦੇ ਵਿੱਚੋਂ ਹੀ ਆਇਆ ਹੈ ਬਰਾਤ। ਅੱਬੇ ਮੇਰੇ ਦਾ ਵੀ ਇੱਥੇ, ਅੱਛਾ ਹਾਂ ਉੱਥੇ ਆਏ ਮਟੀਲੀ ਆਏ ਤੇ ਸਮਝ ਬਰਾਤ ਇੱਥੇ ਆ ਡੁੱਕੇ ਫਿਰੋਜ਼ਪੁਰ, ਬਰਾਤ ਫਿਰੋਜ਼ਪੁਰ ਆਈ ਹੈ ਮਟੀਲੀ ਚੋਂ। ਹਾਂਜੀ ਉਸ ਵੇਲੇ ਮੁੰਡੇ ਪਾਬੰਦੀ ਕੋਈ ਨਹੀਂ ਆ ਜਾਣਾ। ਹਾਂ ਉਸ ਵੇਲੇ ਮੁੜ ਬਾਰਡਰ ਹੀ ਕੋਈ ਨਹੀਂ ਆ ਨਾ, ਇੱਕੋ ਹੀ ਆ ਸਾਰਾ। ਹਾਂਜੀ ਇਹ ਵਾਲਦ ਸਾਹਿਬ ਚਾਚੇ ਹੋਰੀ ਉਹ ਯਾਦ ਕਰਦੇ ਆ ਮਟੀਲੀ ਨੂੰ? ਹਾਂਜੀ ਵਾਹ ਉਹਨਾਂ ਨੂੰ ਵਾਹ ਵਾਹ ਯਾਦ ਆਉਂਦਾ, ਤੁਹਾਨੂੰ ਵੀ ਯਾਦ ਆਉਂਦਾ ਪਿੰਡ ਕਿ ਨਹੀਂ? ਵਾਹ ਮੈਨੂੰ ਥੋੜ੍ਹਾ ਘਣਾ ਯਾਦ ਆਉਂਦਾ, ਨਹੀਂ ਆਉਂਦਾ ਦਿਲ ਕਰਦਾ ਵੇਖਣ ਦੇ। ਹਾਂ ਉਹਦਾ ਘਰ ਯਾਦ ਆਉਂਦਾ। ਅੱਛਾ ਸਮਝ ਲੈ ਜਿਵੇਂ ਬੂਆ ਆ ਰਹੀ ਆ ਜਿਵੇਂ ਜਿਹੜਾ ਹੈ। ਹਾਂਜੀ ਉਹ ਬੱਚੇ ਤਾਂ ਆਉਂਦਾ, ਹੋਰ ਕੋਈ ਨਹੀਂ ਆਉਂਦਾ। ਘਰ ਕਿਹੋ ਜੀ ਆ, ਕਿਵੇਂ ਨਕਸ਼ਾ ਯਾਦ ਆਉਂਦਾ ਤੁਹਾਨੂੰ? ਘਰ ਇਹ ਕੱਚਾ ਹੀ ਆ ਸਮਝੋ ਤਾਂ। ਹਾਂਜੀ ਅਤੇ ਚਾਚੇ ਮੇਰੇ ਦਾ ਕੋਠਾ ਜਿਹੜਾ ਉਹ ਆ ਦਿਲਾਨ ਮੂੰਹ, ਦਿਲਾਨ ਮੂੰਹ ਅਤੇ ਜਿਹੜਾ ਅੱਬੇ ਦਾ ਮੇਰੇ ਦਾ ਉਹ ਆ ਕੁਤਬ ਨੂੰ। ਕੁਤਬ ਇਹ ਤਰਾਏ ਸਮਝ ਤਾਏ ਚਾਚਿਆਂ ਦੇ ਤਰਾਏ ਆਏ, ਇਹ ਇਕੱਠੇ ਆ ਇੱਕੇ ਜਗ੍ਹਾ ਹੀ ਆਏ ਸਮਝ ਲੈ, ਵੇਲੀਆਂ ਆਪੋ ਪਈਆਂ ਅਤੇ ਉਹ ਨਾਲੋ ਨਾਲ ਹੀ ਕਰ ਰਹੇ। ਹਾਂਜੀ ਦਿਲ ਕਰਦਾ ਤੁਹਾਡਾ ਮਟੀਲੀ ਵੇਖਣ ਦੇ ਕਿ ਨਹੀਂ ਹੁਣ? ਮੈਨੂੰ ਦਿਲ ਤਾਂ ਕਰਦਾ ਪਰ ਹੁਣ ਕੀ ਪਤਾ ਮਟੀਲੀ ਦਾ ਆਪਾਂ ਨੂੰ ਜਿਹੜਾ ਹੁਣ ਵਜ੍ਹਾ ਹੀ ਆਪਣਾ ਹੁਣ ਉੱਥੇ ਬੰਦਾ ਹੀ ਕੋਈ ਨਹੀਂ ਸੁਮਾਰ ਹੋਇਆ। ਹਾਂ ਬੰਦਾ ਹੀ ਕੋਈ। ਹਾਂਜੀ ਉਹ ਹੈ ਨਾ ਤਾਂ ਬਾਗ ਅਲੀ ਸਮਝ ਡੱਬੇ ਮੇਰੇ ਪਾਗ ਵੱਟੀ ਮਾਰ ਹੈ ਚੰਗਾ ਬੰਦਾ, ਉਹਦਾ ਪੁੱਤਰ ਸ਼ਾਹ ਮੁਹੰਮਦ, ਉਹ ਮੈਨੂੰ ਆਖਣ ਦਾ ਆਪਾਂ ਮਟੀਲੀ ਚਲੀਏ। ਅਤੇ ਮੈਂ ਕਿਹਾ ਮਟੀਲੀ ਆਪਾਂ ਹੁਣ ਕੀ ਯਾਦ ਕਰ ਸਕਦੇ, ਇੱਥੇ ਰੰਗ ਬਦਲ ਗਏ ਉੱਥੇ ਮਟੀਲੀ ਦੇ ਰੰਗ ਬਦਲ ਗਏ, ਰੰਗ ਤਾਂ ਬਦਲ ਗਏ ਅਤੇ ਰੰਗ ਬਦਲ ਗਏ ਨਾਲੇ ਉੱਥੇ ਹੁਣ ਨਾ ਕੋਈ ਆਪਣਾ ਸੂਹਾਂ ਰੂਹਾਂ ਅਤੇ ਆਪਾਂ ਕੀ ਜਾ ਕਰ ਸਕਦੇ। ਮਸੀਤਾਂ ਹੈ ਨਾ ਮਸੀਤਾਂ? ਹਾਂਜੀ ਉਹ ਮਸੀਤਾਂ ਗਣੇ ਪਿੰਡਾਂ ਦੀ ਹਾਲੀ ਖੜੀਆਂ, ਉਹ ਤਾਂ ਪੁਰਾਣੀਆਂ ਗਈਆਂ ਬੜੀਆਂ, 75 ਸਾਲ ਹੋ ਗਏ, ਲੇਕਿਨ ਮਸੀਤਾਂ ਜਿਹੜੀਆਂ ਪੱਕੀਆਂ ਮਸੀਤਾਂ ਹੀ ਆ ਨਾ। ਹਾਂਜੀ ਉਹ ਉਹਦੇ ਗਣੇ ਪਿੰਡਾਂ 'ਚ ਹਾਲੀ ਉਵੇਂ ਖੜੀਆਂ, ਅਤੇ ਬਾਕੀ ਜ਼ਾਹਿਰ ਗਲੀਆਂ ਗੁੜੀਆਂ ਵੀ ਹੋਈ ਹਨ, ਪਰ ਵੈਸੇ ਮਕਾਨ ਕੁਛ ਹੈ। ਬਾਦਲ ਬਰੇਰਾ ਗਿਆ ਮਟੀਲੀ, ਉਹਨਾਂ ਦਾ ਜਿਹੜੀਆਂ ਕਬਰਾਂ ਆਈਆਂ ਉਹ ਡਾਹ ਦੇ ਉਹਨਾਂ ਕਲੋਨੀ ਬਣਾ ਦਿੱਤੀ। ਹਾਂ ਕਬਰਾਂ ਖਤਮ ਹੋ ਗਈਆਂ, ਕਬਰਾਂ ਖਤਮ ਕਰ ਦਿੱਤੀਆਂ, ਕਲੋਨੀ ਬਣਾ ਦਿੱਤੇ ਨੇ। ਅੱਗੇ ਥਾਣਾ ਵਿੱਚ ਕੋਈ ਨਹੀਂ, ਹੁਣ ਥਾਣਾ ਵਿੱਚ ਲੱਗ ਗਿਆ ਥਾਣਾ ਵਿੱਚ ਮਟੀਲੀ। ਹਾਂਜੀ ਆਪਣਾ ਕਬਰਸਤਾਨ ਕਿਹੜੇ ਪਾਸੇ ਆ ਮਟੀਲੀ ਦੇ? ਕਬਰਸਤਾਨ ਨਾਲ ਦੱਖਣ ਵਾਲੇ ਪਾਸੇ ਪੈਂਦਾ ਹੈ। ਦੱਖਣ ਵਾਲੇ ਪਾਸੇ ਉੱਥੇ ਆਪਣੇ ਆਪਣੇ ਖਾਨਦਾਨ ਦੇ ਆਪਣੇ ਰਿਸ਼ਤੇਦਾਰਾਂ ਦੀ ਹੈਈਆਂ ਕਬਰਾਂ ਜੀ? ਹਾਂਜੀ ਕਿੰਨਾ ਦੀ ਹੈਈਆਂ, ਕਿਹੜੇ ਕਿਹੜੇ? ਮੇਰੇ ਦਾਦੇ ਦੀ ਉੱਥੇ ਹੈ ਜੀ। ਅੱਛਾ ਦਾਦੇ ਦੀ ਕਬਰ ਉੱਥੇ? ਦਾਦੇ ਦੀ ਅਤੇ ਦਾਦੇ ਦੇ ਭਰਾ ਦੀ ਉੱਥੇ ਹੈ ਜੀ ਸਮਝ ਲੈ। ਅੱਛਾ ਦਾਦੇ ਦੇ ਭਰਾ ਦਾ ਕੀ ਨਾਮ ਆ? ਪੀਰ ਸੁਲਤਾਨ। ਪੀਰ ਸੁਲਤਾਨ ਹੈ ਕਿ ਰਮਾਨ? ਸੁਲਤਾਨ ਤਾਂ ਇੱਥੇ ਆਫ ਆਉਤ ਹੋਇਆ, ਰਮਾਨ ਆ। ਅੱਛਾ ਅਤੇ ਪੀਵਣ ਦਾ ਪਾਣੀ ਦਾ ਕੀ ਇੰਤਜ਼ਾਮ ਹੁੰਦਾ ਪਿੰਡ ਜੀ? ਇਹ ਜੀ ਖੂਹ ਆਏ ਆਪਣੇ ਸਵਾ ਥਲਾਂ ਪਾਉਂਦੀ ਹੈ ਜੀ। ਅੱਛਾ ਅਤੇ ਬੋਕੇ ਨਾਲ ਪਾਣੀ ਕੱਢਦੇ ਆ। ਇੱਕੋ ਖੂਹ ਹੁੰਦਾ ਪਿੰਡ 'ਚ? ਨਹੀਂ ਤਿੰਨ ਖੂਹ ਆ। ਤਿੰਨ ਖੂਹ ਆ, ਉੱਥੋਂ ਜਾ ਗੜੇ ਭਰ ਲੈਣੇ ਜੀ ਆਪਣੇ ਇਸਤੇਮਾਲ। ਤੁਸੀਂ ਕਿਹੜਾ ਖੂਹ ਵੇਖਾ, ਉਹ ਕਿੱਥੇ ਕਰਦੇ ਆ? ਉਹ ਮਟੀਰੀਅਲ ਦੇ ਨੇੜੇ ਹੀ ਪਾਉਂਦਾ ਜੀ। ਅੱਛਾ ਉਹ ਪਿੰਡ ਤੋਂ ਬਾਹਰ ਆ? ਹਾਂ ਪਿੰਡ ਤੋਂ ਬਾਹਰ ਆ, ਉੱਥੋਂ ਪਾਣੀ ਭਰਨ ਜਾਂਦੇ ਆ। ਦੁਬਾਰਾ ਮਟੀਲੀ ਚ ਗਿਆ ਵੀਜ਼ਾ ਲਵਾ ਤੇ? ਬਾਦਰ ਆ ਬਰੇਰਾ, ਉਹ ਤੁਹਾਡੇ ਪਿੰਡ ਦਾ ਹੀ ਆ? ਹਾਂ ਪਿੰਡ ਦਾ, ਮਟੀਲੀ ਦਾ ਹੋ ਗਿਆ। ਉਹ ਬਸ ਆਪਦਾ ਪਿੰਡ ਵੇਖਣ ਗਿਆ? ਹਾਂਜੀ ਉਹ ਹੁਣ ਆਇਆ ਨਾ ਸਾਡੇ ਕੋਲ ਇੱਥੇ ਆਨੰਦਪੁਰ। ਹਾਂਜੀ ਉਹ ਗੱਲ ਕਰਦਾ ਰਿਹਾ, ਉਹ ਵੇਖ ਤੇ ਆਇਆ ਤੇ ਆਉਂਦਾ ਪਿਆ, ਕਬਰਾਂ ਆ ਮਿਟਾ ਦਿੱਤੀਆਂ ਨੇ, ਕਲੋਨੀ ਬਣਾ ਦਿੱਤੀਆਂ ਨੇ, ਵਿੱਚ ਥਾਣਾ ਲੱਗ ਗਿਆ ਮਟੀਲੀ। ਹੁਣ ਆਪਣੇ ਇੱਥੇ ਰੰਗ ਸਮਝੋ ਤਾਂ ਬਦਲ ਗਏ ਮਟੀਲੀ ਦੇ ਜਿਹੜੇ ਬੰਦੇ ਹੈ ਮੁਸਲਮਾਨ। ਹਾਂਜੀ ਉਹ ਇੱਥੇ ਪਾਕਿਸਤਾਨ ਕਿੱਥੇ ਕਿੱਥੇ ਜਾ ਕੇ ਵਸੇ? ਇਹ ਮਟੀਲੀ ਦੀ ਖੇਡ ਪੁੱਟ ਗਈ ਸਮਝੇ ਤਾਂ, ਮਟੀਲੀ ਦੇ ਬੰਦੇ ਕਈ ਤਾਂ ਬੈਠੇ ਸੁਚਾਨ, ਕਈ ਬੈਠੇ ਨਾ ਮੀਂਹ ਕੁਤਬਾ ਜਿਹੜਾ ਖੋਖਾ ਹੈ, ਇਹ ਸਮਝ ਲਓ ਕੋਠੀ ਆਰਫ ਵਾਲੇ ਦੂਰਾਂ। ਹਾਂਜੀ ਕਈ ਖੋਖਰ ਨੇਵਾਲ ਕੋਲ ਬੈਠੇ ਨੇ, ਕਈ ਅਮਰ ਸਿੰਘ ਕੋਲ ਬੈਠੇ ਨੇ, ਬਸੇ ਸਾਰੇ ਖਿੰਡ ਗਏ। ਖਿੰਡ ਗਏ ਹਾਂਜੀ। ਆ ਮਾਰ ਹੁਣ ਜਿਹੜੇ ਮਟੀਲੀ ਦੇ ਲਿਖਵੇਰੇ ਬੈਠੇ ਨੇ। ਅੱਛਾ ਮਟੀਲੀ ਚੋਟ ਤੋਂ ਤੁਸੀਂ ਫਿਰੋਜ਼ਪੁਰ ਆ ਗਏ? ਹਾਂ। ਅਤੇ ਫਿਰੋਜ਼ਪੁਰ ਕਿੰਨੇ ਸਾਲ ਰਹੇ ਅਤੇ ਮੁੜ ਆਨੰਦਪੁਰ ਕਿੱਦਣ ਗਿਆ ਤੁਸੀਂ?
मटीली दी बाबा सार रहे हैं कि फिरोजपुर बाबा सार रहे हैं असि हाँ बाद रकबा पिए तो बाद मुड़ इतने आया। चलो मेहरबानी जी तुम सा गल पुरानी जड़िया याद कर रहे हैं।